नमस्कार, लाइट ऑफ नेशन न्यूज़ देख रहे दर्शकों का स्वागत है। इस वेले असी खड़े हैं जिला गुरदासपुर के बटाला शहर कादिया चौंक दे विच। तुसी देख सकते हो कि इत्थे अज पूरा चौंक जाम कर दिता गया है और चौंक दे विच डेड बॉडी रख के प्रदर्शन किया जा रहा है। की है कारण आजो असी जानते हैं उन्होंने परिवार के मैंबर तो। सर मेरा नाम राजवीर है जी। डेड बॉडी किन्ना दी है और की नौबत आ गई कि आपां नूं चौंक दे विच डेड बॉडी रख के प्रदर्शन करना पै रहा जी? ये मेरा वड्डा ब्रदर है जी, मेरे घर च होर कोई मैंबर नहीं, एक ही मेरा वड्डा ब्रदर ही मेरे नाल ही बस। वह भी पुलिस मुलाजमान ने दो बोतलां शराब दियां फड़ियां गईआं सी क्योंकि दारू पींदा सीगा। तुहानूं पता है अपने पंजाब च बथेरा नशा वेख रहा, दो बोतलें दारू दियां फड़ के ये चुके लै गए जी पुलिस कस्टडी च। उस तो बाद इन्होंने दूसरा मरा भी उस पर पर्चा करता, ठीक है जी, पर उस तो बाद इन्हें ही रिमांड पर रखे जी। उसने बुरे तरीके ने कुटमार की गई है जी। इन्होंने 18 तरीक की रात को श्री हर गोबिंदपुर चौंकी जो बंदा चुके लिया है जी, उस तो रात में 2 बजे तो उसनू बड़े बुरे तरीके ने कुटमार की गई। पूरे नील पे हुए जी, पूरी बाडी के पिछली साइड नील पे हुए, जख्म हो पे है। उस तो बाद इन्होंने सानू सवेरे फोन करता भी ता बंदा ठीक नहीं है, असी रात 2 बजे लिया हालत ठीक नहीं, जो ठीक नहीं सी रात क्यों नहीं फोन किया सानू, सानू रात क्यों नहीं दस भी ता बंदा ठीक नहीं है। उस तो बाद जी अं गए अनुज जो इन्हें फोन किया, मेरी भाभी जी गए, मैं ड्यूटी करता जी जलंधर आर्मी च, मैं इन्होंने भाभी उन्हें गए इन्होंने सामने मेरी सिस्टर के सामने तो मेरी भाभी सामने इन इंजैक्शन लाए गए मेरे ब्रदरों पुछण तो कहते कहते रात सुता नहीं गा तो इनू आप रेस्ट वाला इंजैक्शन ला रहे हैं। अजी रेस्ट वाला इंजैक्शन 8 बजे कड़ी रेस्ट होंगी है, सुबह सुबह हॉस्पिटल लैके आया गया कितने नहीं भाजी उत्थे ही कचहरी जड़े इंजैक्शन लगे आ ये पुलिस चौकी के लगे आ। उस तो बाद भाजी पूरी पुलिस भज गई है, उत्थे पुलिस वाला मिलिया नहीं जिन्हें अरेस्ट किया। जो अरेस्ट किया अरेस्ट करने बाद इन्होंने परचा किया कोई भाजी? कोई परचा नहीं किया हुण तक जी। हाँ जी, प्रशासन अगे की मांग करते हैं जी? मैं चाहना भी इंसाफ मिले, मेरे भरा जहर टीके ला के मारे गया। उस तो बाद चौंकी चौंकी तो साढ़े पिंड का मिंटा डॉक्टर शामिल है, शरेआम इन्होंने मारिया बंदा साडा कह के मारिया जी इन्होंने। पता लगे मैं इन्होंने 4 बजे फोन 4:30 बजे फोन किया, मैं जलंधर उतो कैंट चो उसे आया भाजी 4 बजे कल कल 4 बजे इन्हें फोन किया 6:30-6 बजे आया भाजी मैं। उस उपरंत कोई पोस्टमार्टम वगैरह नहीं भाजी? कुछ नहीं किया, कहते कहते जजा ने आना वा ये पुलिस की चौकी च मरिया वा उन्हें कार्रवाई करनी है, इधर उधर करके इन्हें कुछ नहीं किया रोटियां खाने भाजी। सवेरे 9 बजे तक सद्या सानू कोई नहीं आया इतने साड़ी सुनवाई कर, मैं पूछता वा लीडर जो वोटा लैनिया उदो आते कल की साड़ी न्यूज चल रही है, किसी कोई लीडर नहीं साड़ी इतने मदद कर रहा है, कोई नहीं पूछ रहा भी ढाडा की गल है की होया वा, किसी ने कोई सार नहीं ली, वोटा लैनिया उदो घर घर फिरते हैं, हूँ जो साढ़े तो पई है कोई साडा साथ नहीं दे रहा। जोड़ा बंदा जिन्हें साढ़े पिंड के बंदे मिंटे डॉक्टर ने मरवाया वा वो इन्हों का बाजवे का खास कांग्रेस का पार्टी का बंदा उन्होंने बंदा मरवाया है जी, तो पूरी प्रशासन की मदद कर रहा जी, साड़ी कोई सुनवाई नहीं हो रही। हार चुकया हीगा, दूजी पार्टी का सरपंच बन चुकया हीगा, दूजे पासे सिकंदर सरपंच जिन्हू मेरे भणवैये ने वोटां पाईआं हैगीआं, इह करके इहने अपना वैर कढ़िया वा, इहने घरों चकाया उहनू शराब पींदे नू रात नू रोटी खांदे नू, दो बोतल शराब के उत्ते इन्नी वड्डी सजा, तो जिहड़े शरेआम वेच रहे उन्होंने कि सजा होगी दसो ना की बनूगा? इन्हां दी डैथ हो उत्थे थाने इन्होंने फड़ के रखा 4 दिन, नाले उत्थे कुटदे रहे नाले लाउंदे रहे इहनू वन सवन्ने टीके ला के इन्होंने मारिया, पुलिस की कस्टडी में मरिया जे। ਸਾਡੀ ਹੋਰ ਕੋਈ ਮੰਗ ਨਹੀਂ, ਬਲਕਾਰ ਸਿੰਘ SHO ਸ਼੍ਰੀ ਹਰਗੋਬਿੰਦਪੁਰ ਵਾਲਾ ਤੇ ਮਿੰਟਾ ਡਾਕਟਰ ਢਪਈ ਵਾਲਾ ਇੱਥੇ ਲਿਆ ਦੇਣ, ਤੇ ਸਾਡੀ ਵੇਖੋ ਸਾਡੀ ਇਹੋ ਹੀ ਮੰਗ ਵਾ, ਸਾਡੀ ਲਾਸ਼ ਦੀ ਫ੍ਰਿਜ ਨਹੀਂ ਚਲਾਈ, ਬਾਕੀ 4 ਲਾਸ਼ਾਂ ਲੱਗੀਆਂ ਸਰਕਾਰਾਂ ਦੀਆਂ, ਪਰ ਮੇਰੀ ਇਹੋ ਮੰਗ ਵਾ ਮਿੰਟਾ ਡਾਕਟਰ
ਟਪਈ ਵਾਲਾ ਤੇ ਐਸ ਐਚ ਓ ਬਲਕਾਰ ਸਿੰਘ ਸ਼੍ਰੀ ਹਰਗੋਬਿੰਦਪੁਰ ਵਾਲਾ ਉਹਨੂੰ ਇੱਥੇ ਲੈ ਆਉਣ ਸਾਡੀ ਇਹੋ ਹੀ ਮੰਗ ਵਾ ਬਾਕੀ ਸਾਡੀ ਲਾਸ਼ ਜਿਹੜੀ ਸਾਡੀ ਲਾਸ਼ ਦੀ ਫ੍ਰਿਜ ਨਹੀਂ ਚਲਾਈ ਤਾਂ ਨਹੀਂ ਚਲਾਈ ਕਿਉਂਕਿ ਪੋਸਟਮਾਰਟਮ ਨਹੀਂ ਹੋਣ ਦੇਣਾ ਚਾਹੁੰਦੇ ਸਾਡੀ ਇਹਨਾਂ ਲਾਸ਼ ਖਰਾਬ ਕੀਤੀ ਆ ਇੰਨਾ ਚਿੱਟਾ ਵਿਖੰਡਿਆ ਮੇਰਾ ਨਾਂ ਹਰਮਲਾ ਜੀ ਚਿੱਟਾ ਇੰਨਾ ਜ਼ਿਆਦਾ ਵਿਖੰਡਿਆ ਉਹ ਕਿਉਂ ਨਹੀਂ ਫੜੇ ਜਾਣ ਦੇ ਯਾਰ ਉਹ ਬੰਦਾ ਪਤਾ ਨਹੀਂ ਕੀ ਡਿਆ ਕਿਉਂ ਡਿਆ ਵੇਚਣ ਕਿਉਂ ਨਹੀਂ ਠੀਕ ਹੈ ਕੁਛ ਨਹੀਂ ਫੜਿਆ ਚਿੱਟੇ ਵਾਲੇ ਤਾਂ ਮਰਦੇ ਨਹੀਂ ਉਹ ਭੈਣ ਚੋ ਦੋਵਾਂ ਦਿਨਾਂ 'ਚ ਵਾਪਸ ਆ ਜਾਂਦੇ ਯਾਰ ਦੋ ਦਿਨ ਜਾਂ ਤਿੰਨ ਦਿਨ ਅੰਦਰ ਰਹਿੰਦੇ ਆ ਵਾਪਸ ਆ ਜਾਂਦੇ ਯਾਰ ਚਿੱਟੇ ਵਾਲੇ ਇਹ ਸ਼ਰਾਬਾਂ ਵਾਲੇ ਕਿਉਂ ਮਰਦੇ ਯਾਰ ਫਿਰ ਚਿੱਟਾ ਫਿਰ ਵੀ ਉਹ ਉੱਤੇ ਵਾਲੇ ਆ ਉਹ ਡੇ ਵੇਚਣ ਤਾਂ ਕਰਕੇ ਉਹਨਾਂ ਨੂੰ ਮਾਰਦੇ ਨਹੀਂ ਉਹਨਾਂ ਨੂੰ ਕੁਝ ਫੜਦੇ ਤੱਕ ਨਹੀਂ ਯਾਰ ਮੇਰੇ ਨਾਲ ਚੱਲਣ ਹੁਣੇ ਮੈਂ ਫੜਾਉਣਾ ਕਿੰਨੇ ਬੰਦੇ ਭੈਣ ਜਦ ਵੇਚਣ ਡੇ ਯਾਰ ਬੰਦਾ ਮਾਰ ਕੇ ਰਾਤਾ ਯਾਰ ਹਰਮਨ ਨਾ ਯਾਰ ਮੇਰਾ ਮਠੋਲਾ ਯਾਰ ਕਈ ਬੰਦੇ ਵੇਚਣ ਡੇ ਯਾਰ ਬੰਦਾ ਮਾਰ ਕੇ ਰਾਤਾ ਤੁਸੀਂ ਸ਼ਰਾਬ ਵਾਲਾ ਫੈਸਲਾ ਇਹੀ ਹੈ ਕਿ ਹੁਣ ਇਹਨਾਂ ਦੀ ਡੈਡ ਬੋਡੀ ਜਿਹੜੀ ਡੈਡ ਬੋਡੀ ਆ ਉਹ ਇੱਥੋਂ ਚੱਕੀ ਗਈ ਹੈ ਤਾਂ ਪੋਸਟਮਾਰਟਮ ਹੋਏਗਾ ਤੇ ਪੋਸਟਮਾਰਟਮ ਤੋਂ ਬਾਅਦ ਜੋ ਵੀ ਰਿਪੋਰਟ ਆਏਗੀ ਅਗਲੀ ਕਾਰਵਾਈ ਕੀਤੀ ਜਾਏਗੀ ਪੁਲਿਸ ਜਾਂ ਦੂਸਰੇ ਜਿਹਨਾਂ ਦਾ ਨਾਂ ਲੈ ਰਹੇ ਆ ਉਹ ਤਾਂ ਹੁਣ ਜਦੋਂ ਉੱਥੇ ਜਾ ਕੇ ਜੋ ਬਿਆਨ ਲਿਖਾਉਣਗੇ ਉਸ ਹਿਸਾਬ ਲੱਗੇ ਜੋ ਜੋ ਵੀ ਆਏਗਾ ਸਾਹਮਣੇ ਨਹੀਂ ਨਹੀਂ ਡੀਸੀ ਸਾਹਿਬ ਵੱਲੋਂ ਕੋਈ ਐਸਪੀ ਸਾਹਿਬ ਹੋਰ ਹੀ ਲੱਗੇ ਹੋਏ ਸੀ ਲੇਕਿਨ ਕਿਸੇ ਦੀ ਨਹੀਂ ਮੰਨੀ ਫੋਨ ਤੇ ਕਿਸੇ ਨੇ ਗੱਲ ਕਰਕੇ ਉਸ ਤੋਂ ਬਾਅਦ ਫੋਨ ਨਹੀਂ ਨਹੀਂ ਇਹੋ ਜੀ ਕੋਈ ਗੱਲ ਨਹੀਂ ਹੈ ਫੋਨ ਵੈਸੇ ਹੀ ਇੱਕ ਦੂਸਰੇ ਨੂੰ ਸਾਰੇ ਕਰ ਰਹੇ ਸੀਗੇ ਸਰ ਕਿਸ ਤਰ੍ਹਾਂ ਮਸਲਾ ਹੱਲ ਹੋਇਆ ਜਿਹੜਾ ਇਹਨਾਂ ਨੇ ਲਾਸ਼ ਢੱਕ ਕੇ ਸੜਕ ਦੇ ਉੱਤੇ ਜੋ ਧਰਨਾ ਲਾ ਕੇ ਰੋਡ ਜਾਮ ਕੀਤਾ ਆਵਾਜਾਈ ਜਾਮ ਕੀਤੀ ਹੈ ਹੁਣ ਇਹ ਕਿ ਡਾਕਟਰਸ ਦਾ ਬੋਰਡ ਬਣੇਗਾ ਉਹ ਪੋਸਟਮਾਰਟਮ ਕਰਨਗੇ ਇਸ ਕਰਕੇ ਮਸਲਾ ਹੱਲ ਹੋਇਆ ਠੀਕ ਹੈ ਹਾਂਜੀ ਉੱਥੇ ਇਹਦੀ ਜਿਹੜੀ ਹੈ ਤਬੀਅਤ ਥੋੜ੍ਹੀ ਜਿਹੀ ਵਿਗੜ ਗਈ ਅਤੇ ਜੱਜ ਸਾਹਿਬ ਨੇ ਉੱਥੋਂ ਜਲਦੀ ਨੇ ਕਹਿ ਕੇ ਮੁਲਾਜ਼ਮਾਂ ਨੂੰ ਇਹਨੂੰ ਅਸੀਂ ਸਿਵਲ ਹੋਸਪਿਟਲ ਲੈ ਕੇ ਆਉਂਦੇ ਹਾਂ ਆਉਣ ਦਾ ਵੀ ਹੋਸਪਿਟਲ ਪਹੁੰਚਦੇ ਸਾਰ ਹੀ ਇਹਦੀ ਜਿਹੜੀ ਆ ਡੈਥ ਹੋ ਗਈ ਸੀ ਉਹ ਡਾਕਟਰ ਸਾਹਿਬ ਨੇ ਕਮਰੌਲ ਜਿਹੜੀ ਆ ਡੈਥ ਸ਼ੋਅ ਕਰਤੀ ਵੀ ਇਹਦੀ ਡੈਥ ਹੋ ਚੁੱਕੀ ਸੀ ਉਸ ਤੋਂ ਬਾਅਦ ਇਹਦਾ ਅੱਜ ਜੋ ਕਿ ਪੋਸਟਮਾਰਟਮ ਕਰਾਉਣਾ ਸੀਗਾ ਅੰਡਰ ਜੱਜ ਸਾਹਿਬ ਵੀ ਦੋਨੇ ਇਸ ਵੇਲੇ ਜਿਹੜੀ ਕਿ ਸਿਵਲ ਹੋਸਪਿਟਲ ਨੇ ਬੈਠੇ ਨੇ ਪਰ ਇਹਨਾਂ ਦਾ ਦੋਸ਼ ਲਾ ਰਹੇ ਆ ਵੀ ਜਿਹੜੀ ਆ ਬੋਡੀ ਆ ਫਰੀਜਰ ਨਾ ਚੱਲਣ ਦੇ ਕਾਰਨ ਜਿਹੜੀ ਬੋਡੀ ਖਰਾਬ ਹੋ ਗਈ ਆ ਪਰ ਸਾਡੇ ਮੁਤਾਬਿਕ ਫਰੀਜਰ ਚੱਲਦੇ ਸੀਗੇ ਜ਼ਿਆਦਾ ਗਰਮੀ ਜਾਂ ਲੇਟ ਹੋਣ ਕਰਕੇ ਥੋੜ੍ਹਾ ਜਿਹਾ ਸੈਟ ਵੀ ਰੁਕ ਗਿਆ ਪਰ ਐਸੀ ਗੱਲ ਨਹੀਂ ਪਰ ਜੱਜ ਸਾਹਿਬ ਹਜੇ ਵੀ ਉੱਥੇ ਬੈਠੇ ਆ ਅਸੀਂ ਇਹਨਾਂ ਤੋਂ ਰਿਕੁਐਸਟ ਕਰਦੇ ਹਾਂ ਸਾਰਿਆਂ ਦੇ ਜ਼ਰੀਏ ਵੀ ਜਲਦੀ ਤੋਂ ਜਲਦੀ ਇਹ ਲਿਆ ਕੇ ਅਤੇ ਇਹਦਾ ਅਸੀਂ ਪੋਸਟਮਾਰਟਮ ਕਰ ਸਕੀਏ ਤਾਂ ਕਿ ਇਹਦੀ ਮੌਤ ਦੇ ਜਿਹੜੇ ਕਾਰਨ ਆ ਉਹ ਜਿਹੜੇ ਆ ਸਾਰਿਆਂ ਦੇ ਸਾਹਮਣੇ ਆ ਸਕਣ ਉਹਨਾਂ ਦਾ ਆਰੋਪ ਇਹ ਹੈ ਕਿ ਜਿਹੜਾ ਫਰੀਜਰ ਆ ਉਹ ਇਸ ਕਰਕੇ ਬੰਦ ਕੀਤਾ ਗਿਆ ਕਿਉਂਕਿ ਜਿਹੜੇ ਹਰਗੋਬਿੰਦਪੁਰ ਦੇ SHO ਨੇ ਉਹਨਾਂ ਨੇ ਇਸ ਬੰਦੇ ਨੂੰ ਇੰਜੈਕਸ਼ਨ ਲਗਾ ਕੇ ਕਿਸੇ ਦੇ ਕਹਿਣ ਤੇ ਮਰਵਾਇਆ ਜਾਣ ਬੁੱਝ ਕੇ ਇਸ ਕਰਕੇ ਉਹ ਫਰੀਜਰ ਕੋਈ ਗੱਲ ਨਹੀਂ ਆ ਸਾਡੀ ਕੋਈ ਇਹਦੇ ਨਾਲ ਕੋਈ ਜਾਤੀ ਕੁਛ ਨਹੀਂ ਜਾਂ ਕੋਈ ਐਡਾ ਵੱਡਾ ਕੰਮ ਨਹੀਂ ਜਾਂ ਕੋਈ ਗੱਲ ਨਹੀਂ ਆ ਵੀ ਜਿਹਨੂੰ ਅਸੀਂ ਕੋਈ ਇੱਦਾਂ ਦੀ ਹਰਾਸਮੈਂਟ ਜਾਂ ਇਹਦੀ ਡੈਥ ਕਰਨ ਦੀ ਕੋਸ਼ਿਸ਼ ਕਰੀਏ ਪਰ ਇੱਕ ਨੈਚੁਰਲ ਕੋਈ ਪੋਸਟਮਾਰਟਮ ਹੋਊਗਾ ਤੇ ਉਹਦੇ ਕੋਲ ਸਾਰੇ ਫੈਕਟਰੀ ਵਾਲੇ ਸਾਹਮਣੇ ਆ ਜਾਣਗੇ ਵੀ ਇਹਦੀ ਮੌਤ ਕਿਹਨਾਂ ਗੱਲ ਨਾਲ ਕਰਕੇ ਹੋਈ ਆ ਅਸੀਂ ਇਹੀ ਇਹਨਾਂ ਮੂਹਰੇ ਰਿਕੁਐਸਟ ਕਰ ਰਹੇ ਵੀ ਇਹਦਾ ਪੋਸਟਮਾਰਟਮ ਕਰਾਂ ਈਵਨ ਕਿ ਜੱਜ ਸਾਹਿਬ ਵੀ ਉੱਥੇ ਜੱਜ ਸਾਹਿਬ ਦੀ ਮੌਜੂਦਗੀ ਪ੍ਰੈਜੈਂਸ ਦੇ ਵਿੱਚ ਹੀ ਇਹਦਾ ਪੋਸਟਮਾਰਟਮ ਹੋਣਾ ਹੈ ਜੇ ਇਹਨਾਂ ਨੂੰ ਕੋਈ ਉਹਨਾਂ ਦੇ ਨਾਲ ਹੈਗਾ ਇਸ਼ੂ ਵੀ ਉਹਦਾ ਕੋਈ ਰੋਲ ਹੈ ਇਸ ਚੀਜ਼ 'ਚ ਇਹਨਾਂ ਨੇ ਜੱਜ ਸਾਹਿਬ ਨੂੰ ਜੋ ਬਿਆਨ ਦਿੱਤੇ ਆ ਉਹਦੇ ਮੁਤਾਬਿਕ ਜੁਡੀਸ਼ੀਅਲ ਇਨਕੁਆਇਰੀ ਹੋਣੀ ਆ ਉਹਦੇ ਵਿੱਚ ਜੋ ਉਹਦਾ ਜੋ ਦੋਸ਼ ਆਉਂਦਾ ਆ ਔਰ ਉਸ ਤੋਂ ਬਾਅਦ ਇਹਦੀ ਮੌਤ ਦੇ ਜਿਹੜੇ ਸਹੀ ਕਾਰਨ ਆ ਉਹ ਸਾਰਿਆਂ ਦੇ ਸਾਹਮਣੇ ਲਿਆ ਸਕੇ ਜੇ ਇਹਦੇ ਵਿੱਚ ਕੋਈ ਵੀ ਦੋਸ਼ੀ ਹੋਊਗਾ ਉਹਦੇ ਉੱਤੇ ਕਾਰਵਾਈ ਹੋਊਗੀ ਥੈਂਕ ਯੂ ਸਰ ਤੁਸੀਂ ਦੇਖਿਆ ਇੱਕ ਡੈਡ ਬੋਡੀ ਨੂੰ ਲੈ ਕੇ ਕਾਦੀ ਚੁੰਗੀ ਚੌਂਕ ਬਿਲਕੁਲ ਬੰਦ ਕਰ ਦਿੱਤਾ ਗਿਆ ਸੀ 4 ਤੋਂ 5 ਘੰਟੇ ਦੀ ਕੜੀ ਮੁਸ਼ੱਕਤ ਦੇ ਨਾਲ ਇਸ ਟਾਈਮ ਡੈੱਡ ਬੋਡੀ ਸਿਵਲ ਹੋਸਪਿਟਲ ਲਿਆਂਦੀ ਗਈ ਹੈ ਇਸ ਬਾਰੇ ਜਦੋਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋਈ ਤਾਂ ਉਹਨਾਂ ਨੇ ਇਹ ਕਿਹਾ ਕਿ ਸਾਡੀ ਉਹਨਾਂ ਨਾਲ ਗੱਲ ਹੋ ਚੁੱਕੀ ਹੈ ਪੋਸਟਮਾਰਟਮ ਹੋਣ ਤੋਂ ਬਾਅਦ ਬਣਦੀ ਕਾਰਵਾਈ ਕਰ ਦਿੱਤੀ ਜਾਏਗੀ ਜਦੋਂ ਇਸ ਬਾਰੇ ਲੜਕੇ ਦੇ ਬ੍ਰਦਰ ਦੇ ਨਾਲ ਗੱਲਬਾਤ ਹੋਈ ਜੋ ਕਿ ਆਰਮੀ ਦੇ ਵਿੱਚ ਨੇ ਉਹਨਾਂ ਦੱਸਿਆ ਕਿ ਆਰਮੀ ਦੇ ਜਨਰਲ ਦੇ ਥਰੂ ਡੀਸੀ ਸਾਹਿਬ ਹੋਰਾਂ ਨਾਲ ਗੱਲ ਕਰਕੇ ਡੀਸੀ ਸਾਹਿਬ ਵੱਲੋਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਗਿਆ ਕਿ ਪੋਸਟਮਾਰਟਮ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਹੋਇਆ ਉਹ ਕਰ ਦਿੱਤੀ ਜਾਏਗੀ
डीसी साहब होरां नाल गल करन तो बाद ये धरना चक दिता गया है और डेड बॉडी सिविल होस्पिटल पोस्टमार्टम वास्ते पहुँचा दी गई है। तुसी देख रहे सी लाइट ऑफ नेशन न्यूज़, मैं हाँ रमेश बहल, धन्यवाद। सब्सक्राइब कीजिए LON न्यूज चैनल को और दबाइए बेल आइकन को लेटेस्ट न्यूज सबसे पहले जानने के लिए।